अस्सलाम वालेकुम। ਜਿਵੇਂ ਕਿ ਮਹਿੰਗਾਈ ਰੋਜ਼ ਬਰੋਜ਼ ਵੱਧਦੀ ਜਾਂਦੀ ਹੈ, ਉਹਦੇ ਨਾਲ ਹੀ ਹੁਣ ਮੋਟਰਸਾਈਕਲ ਗਿਣਨ ਵਾਲੇ ਵਾਸਤੇ ਜਿਹੜਾ ਨਾ ਥੋੜ੍ਹੀ ਜਿਹੀ ਮਾਯੂਸੀ ਹੈ, ਕਿਉਂਕਿ ਮੋਟਰਸਾਈਕਲ ਦੀ ਕੀਮਤਾਂ ਦੇ ਵਿੱਚ ਹੋਂਡਾ ਵਾਲਿਆਂ ਨੇ ਦੁਬਾਰਾ ਵੱਲ ਇਜ਼ਾਫਾ ਕਰ ਦਿੱਤਾ। ਸਿਟੀ 70 ਰੈਡ ਤੇ ਬਲੈਕ 1,28,900, CD 70 ड्रीम ਰੈਡ ਬਲੈਕ ਤੇ ਸਿਲਵਰ 1,37,900, ਪ੍ਰਾਈਡ ਰੈਡ ਬਲੈਕ ਬਲੂ 1,70,900 ਤੇ CG 125 ਰੈਡ ਬਲੈਕ 1,94,900, CG 125S ਰੈਡ ਬਲੈਕ 2,30,900 ਦਾ थी गए। ਤੇ CB 125 ਰੈਡ ਬਲੈਕ ਬਲੂ 3,05,900 ਤੇ CB 150F ਰੈਡ ਬਲੈਕ 3,83,900 ਦਾ ਤੇ CB 150F ਸਿਲਵਰ 3,87,900 ਦਾ। ਤੇ ਜਿਵੇਂ ਹਕੂਮਤ ਨੇ ਕੰਮ ਚਾਹਤਾ ਹੋਇਆ ਉਹਦੇ ਨਾਲ ਹੀ ਮਹਿੰਗਾਈ ਹਕੂਮਤ को चाहिए कंट्रोल करे। ਤੇ ਇਹਨਾਂ ਜਿਹੜੇ ਕੰਪਨੀਆਂ ਵਾਲਿਆਂ ਆਖੇ ਜੋ ਅਸਾਂ ਵੀ ਚਲੋ ਪਿੱਛਾ ਨਾ ਰਹਿ ਵਜੋਂ ਇਹਨਾਂ ਨੇ ਵੀ ਆਪਣਾ ਜਾਣਾ ਨਾ ਛੱਕਾ ਲਾ ਦਿੱਤੇ। ਤੇ ਭਰਾਵਾਂ ਨਾਲ ਗੁਜ਼ਾਰਿਸ਼ है कि साडा चैनल जड़ा ना सब्सक्राइब करें, बैल आइकन को प्रेस करें ताकि आने वाला नोटिफिकेशन के जरिए तो जड़ा ना वीडियो का पता लगता रहे कि साड़ी नवी जड़ी वीडियो आसी तो खुद ब खुद तुहाडे कोल नोटिफिकेशन तक मसूल थी वैसी।